प्रकाशक श्री हर राय नमो कर जोरी गुरु हर कृष्ण मनाए बहोरी। गुरु तेग बहादुर परम केर पाला परम केर श्री गुरु गोबिंद सिंह बिसाला। तरों तरह पर पुन पुन सीसा पुन पुन बंदों बार बार जगदीशा। जिसमें है अमृत ज्ञान है माणक भगत बैराग। श्री गुरु ग्रंथ साहिब उद्दत बंदों करे अनुराग। एकंकारा सतगुरु तेहे प्रसाद सच होए। वाहेगुरु जी की फतेह विघ्न विनाशन सोए। एकंकारा सतगुरु तेह प्रसाद सच होए। वाहेगुरु जी की फतेह विघ्न विनाशन सोए। सतगुरु गरीब नवाज सच्चे पातशाह दीन दुनिया दे मालक चबर छत्र तखत दे मालक समर्थ गुरु प्रतख गुरु दीन दयाल कृपाल अंतर जामी पूर्ण पार ब्रह्म परमेश्वर वाहेगुरु अकाल पुरख स्वरूप सच्चे पातशाह। धन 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 सतगुरु गरीब नवाज धन धन सतगुरु श्री गुरु ग्रंथ साहिब जी महाराज। सच्चे पातशाह महाराज जी की पवित्र पावन हाजरी विखे सुभाए मान सतगुरु जी की प्यारी साजी निवाजी गुरु रूप गुरु खालसा संगत जी। आप जी बड़े ही प्यार दे नाल सतगुरु जी की पवित्र पावन हाजरी विच सज के बैठे हो। लड़ीवार सतगुरु जी का पवित्र जीवन लड़ीवार कथा गुरु नानक साहब महाराज जी की श्री नानक प्रकाश ग्रंथ विचों आप जी बड़े ही प्यार दे नाल साध संगत जी सरवण करते हो। आओ बड़े प्यार नाल गज के सारी संगत फतेह बुलाओ जी। वाहेगुरु जी का खालसा वाहेगुरु जी की फतेह। हजूर गरीब नवाज सच्चे पातशाह धन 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 सतगुरु श्री गुरु नानक देव साहब जी महाराज। सतगुरु जी के जीवन की कथा आप जी सरवण कर रहे हो। महाराज श्री करतारपुर साहब विखे सुभाएमान हन हजारां संगतां सच्चे पातशाह जी के चरणों में आउंदियां ने और गुरु साहब महाराज सच्चे पातशाह जी के चरणों विचों सुख प्राप्त करदियां हन। महाराज सच्चे पातशाह गरीब नवाज धन गुरु नानक साहब जी के चरणों में एक सिख आया। उस सिख ने सच्चे पातशाह जी के चरणों में बेनती की महाराज सच्चे पातशाह महाराज मैं सिख बना फकीर बना जां ग्रस्ती बना।
सचे पातशाह उसनू उपदेश दे रहे है। संगतरी ओ प्रसंग कथा आपां प्यार नाल सरवण करनी है। महाराज सचे पातशाह सतगुरु श्री गुरु नानक देव साहब जी सचे पातशाह उसनू इंज फरमाउंदे है। महाराज कहिंदे है भाई आ लै जा साडा हुक्मनामा, उत्थे साडा सिख बैठा होएगा। एक सिख है, सिख दे घर विच जाई, सिख नू ये हुक्मनामा देना है। उहदे घरों प्रशादा तां छकना जे 200 रुपया देवेगा। सो वह सारा ही प्रसंग संगत जी आप जी ने सरवण किया किवें उस सिख ने महाराज सच्चे पातशाह जी का बचन जिहड़ा पगाउण वास्ते अपनी धी नू शाहूकार दे नाल व्याह के माया लई है। इहदा भी उहने विचार कीती किते पाप ही ना होवे, पर घरवाली कहन लगी नहीं, गुरु साहब वास्ते आपां इह कम करना है, पाप नहीं है। जिन्नी लोड़ सी उन्नी माया लई है। 200 रुपया गुरु साहब वास्ते ते 50 रुपए सिख नू मत्था टेकिया ते तोर दिता। मनुख बड़ा वो हैरान होया, कमाल दा सिख है। संगत जी गुरु साहब जी दे सिख वास्ते गुरु साहब जी दे हुक्म तो उत्ते कुछ भी नहीं है, महाराज दे प्यार तो उत्ते कुछ भी नहीं है, सतगुरु की खुशी तो उत्ते कुछ भी नहीं है। सो महाराज गरीब नवाज सच्चे पातशाह धन श्री गुरु नानक साहब जी दे वालों तुर पिया। रस्ते बेच फकीर वेख्या, फकीर नू फकीर दे लागे वो बैठ गया। उन्हें वेख्या फकीर नू एक शाहूकार ने बड़ा कीमती दुशाला भेटा किया ते चले गया। एक राहगीर आया, उन्हें फकीर दे अगों साध संगत जी वो दुशाला चुका के ते लै के चले गया। फकीर नू ना दुशाला आए दी खुशी होई, ना गए दा गम होया। उन्हें यह भी वेख के वह बड़ा हैरान होया, अगे तुर पिया। हुण अगे जो कथा प्रसंग है वह आप सरवण करनी है। प्यार नाल गज के आखो सतनाम श्री वाहिगुरु जी। सतनाम श्री वाहिगुरु साहिब जी। चौपाई पंथ चलत पासन दिया करदा। हजूर महाराज सच्चे पातशाह जी को ओ आउण लग पिया ते रस्ते विच आउंदिया आउंदिया साध संगत जी उहनू शामा पै गईआं। पर जदों शामा पईआं ते नेड़े रस्ते विच ना कोई पिंड सी, ना कोई किसे दा घर सीगा, उजाड़ ही सी आसे पासे। उहने की वेख्या, उहने वेख्या इत्थे रुख है इक, ते रात ते कटनी सी ते साध संगत जी उन्हें रुख दे हेठां बैठ बैठ के डेरा कीता। की वेखदा है साध संगत जी उत्थे इत दो पंछियां दा डेरा है, दो पंछी रेंदे है। कौन कौन रेंदे? कबूतर ते कबूतरी रेंदे है। चार घड़ी जद रात जिहड़ी है वह बतीत हो गई उहनू बैठिया बैठिया उत्थे। हांजी पंखन पंखी सो कह बैना, ते जिहड़ी मादा पंछी है कबूतरी है जिहड़ी वह कबूतर नू कहण लगी। वायो अथित हमार अगारा। वेखो संगत जी उहनां विच किन्नी आप अंदाजा ला लो, उन्हां दे विचो किन्नी भावना है भी उस रुख नूं अपना घर मन्नदे है, ते रुख दे हेठां जिहड़ा आ के बैठा है कबूतरी कहिंदी है भी ये साडे घर इक परौणा आया है, मेहमान आया है, इसको दे दो बने आहारा। ये साडे घर विच आया है इस करके इहनूं आहार देना बनदा है, इनू आहार देना बनता है। ते ये कह के दोवां ने साध संगत जी उडारी मारी है नगर वाल नू भी, नगर विच्चों लिया के कुछ इनू दईए छकण वास्ते,
ਵੇਖ ਲਓ ਸਰੀਰ ਤਾਂ ਭਾਵੇਂ ਛੋਟੇ ਹੈ ਪਰ ਸੋਚ ਬੜੀ ਵੱਡੀ ਉਹਨਾਂ ਦੀ। ਹਾਂਜੀ, ਅਤੇ ਉਹਨੇ ਕੀ ਕੀਤਾ, ਉਹਨੇ ਸਾਧ ਸੰਗਤ ਦੀ ਹੋਰ ਕੁਝ ਤਾਂ ਨਹੀਂ ਮਿਲਿਆ ਅਤੇ ਆਪਣੀ ਚੁੰਝ ਵਿੱਚ ਕਬੂਤਰ ਨੇ ਥੋੜ੍ਹੀ ਜਿਹੀ ਅੱਗ ਲੈ ਆਉਂਦੀ ਹੈ। ਹਾਂਜੀ, ਅਤੇ ਲਾਗੇ ਲਾਗੇ ਸਾਧ ਸੰਗਤ ਜੀ ਤਿਣਕੇ ਕਬੂਤਰੀ ਨੇ ਇਕੱਠੇ ਕੀਤੇ ਹੋਏ ਸਨ ਅਤੇ ਸਿੱਖ ਦੇ ਲਾਗੇ ਹੀ ਸਿੱਖ ਆਰਾਮ ਪਿਆ ਕਰਦਾ ਸੀ ਅਤੇ ਕਬੂਤਰ ਨੇ ਉਹਨਾਂ ਤਿਣਕਿਆਂ ਉੱਤੇ ਉਹ ਕੋਲਾ ਲਿਆ ਕੇ ਅੱਗ ਦਾ ਰੱਖ ਦਿੱਤਾ, ਅੱਗ ਬਲਣੀ ਸ਼ੁਰੂ ਹੋ ਗਈ। ਤੀਲੇ ਚੁਣ ਚੁਣ ਕੇ ਉਸ ਥਾਂ 'ਤੇ ਇਕੱਠੇ ਕਰ ਦਿੰਦੇ ਹੈ ਕਬੂਤਰ ਅਤੇ ਕਬੂਤਰੀ। ਹਾਂਜੀ, ਸਿੱਖ ਨੇ ਵੇਖਿਆ ਵੀ ਇਹ ਪੰਛੀਆਂ ਨੇ ਮੇਰਾ ਪ੍ਰਬੰਧ ਕੀਤਾ ਹੈ ਕਬੂਤਰ ਅਤੇ ਕਬੂਤਰੀ ਨੇ, ਅਤੇ ਸਿੱਖ ਨੇ ਫਿਰ ਅੱਗ ਬਾਲੀ, ਹੋਰ ਫੂਕਾਂ ਮਾਰ ਕੇ ਲਾਗੇ ਅੱਗ ਬਾਲ ਲਈ। ਹਾਂਜੀ, ਅਤੇ ਗੱਜ ਕੇ ਆਖੋ ਵਾਹਿਗੁਰੂ। ਹੁਣ ਹੋਰ ਤਾਂ ਕੁਝ ਹੈ ਨਹੀਂ ਸੀ, ਘਰ ਆਏ ਨੂੰ ਭੋਜਨ ਦੇਣਾ ਇੰਨਾ ਜ਼ਰੂਰੀ ਜਾਪਿਆ ਉਹਨਾਂ ਨੂੰ, ਜਿਹੜੀ ਕਬੂਤਰੀ ਸੀ ਉਹ ਉਸ ਅੱਗ ਦੇ ਵਿੱਚ ਡਿੱਗ ਪਈ ਜੀ, ਵੀ ਇਹ ਮੈਨੂੰ ਖਾ ਲਏ। ਹਾਂਜੀ, ਅਤੇ ਫਿਰ ਉਸ ਕਬੂਤਰੀ ਤੋਂ ਬਾਅਦ ਕਬੂਤਰ ਵੀ ਅੱਗ ਦੇ ਵਿੱਚ ਪੈ ਗਿਆ, ਵੀ ਇਹਨੂੰ ਭੁੱਖ ਲੱਗੀ ਹੈ ਇਹ ਸਾਨੂੰ ਭੁੰਨ ਕੇ ਖਾ ਲਵੇ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਅਤੇ ਮੈਂ ਇੱਥੇ ਇੱਕ ਬੇਨਤੀ ਕਰਾਂ, ਤੁਸੀਂ ਕਹੋਗੇ ਇਹ ਤਾਂ ਮਰਜ਼ਾਦਾ ਨਹੀਂ ਹੈ, ਉਹ ਜਿਹੜਾ ਬੰਦਾ ਆਇਆ ਹੈ ਨਾ ਸਿੱਖ ਬਣਨ ਵਾਸਤੇ, ਅਜੇ ਉਹ ਸਿੱਖ ਬਣਿਆ ਨਹੀਂ ਹੈ, ਅਜੇ ਉਹ ਸਿੱਖ ਬਣਿਆ ਨਹੀਂ, ਅਜੇ ਤੋਂ ਪੁੱਛ ਰਿਹਾ ਵੀ ਮੈਂ ਕੀ ਬਣਾ। ਸੋ ਉਹਨੇ ਉਹ ਕਬੂਤਰ ਅਤੇ ਕਬੂਤਰੀ ਜਿਹੜੇ ਸੀਗੇ ਉਹਨਾਂ ਦਾ ਮਾਸ ਜਿਹੜਾ ਉੱਪਰ ਉੱਪਰਲਾ ਉਹ ਕੱਢ ਕੇ ਖਾ ਗਿਆ, ਅਤੇ ਸਾਧ ਸੰਗਤ ਜੀ ਇਸ ਜਨਮ ਵਿੱਚ ਇਹਨਾਂ ਨੇ ਇਹ ਜਿਹੜੀ ਪੰਛੀਆਂ ਦੀ ਦੇਹ ਪਾਈ ਸੀ ਨਾ। ਹਾਂਜੀ, ਅਸਲ ਵਿੱਚ ਇਹ ਕਬੂਤਰ ਅਤੇ ਕਬੂਤਰੀ ਦੋਵੇਂ ਪਹਿਲੇ ਜਨਮ ਵਿੱਚ ਵੀ ਸਿੱਖ ਅਤੇ ਸਿੱਖਣੀ ਸਨ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਪਹਿਲੇ ਜਨਮ ਵਿੱਚ ਵੀ ਪਤੀ ਪਤਨੀ ਸੀ। ਮਹਾਰਾਜ ਬਾਣੀ ਵਿੱਚ ਕਹਿੰਦੇ ਆ, ਪੂਰਬ ਜਨਮ ਕੇ ਮਿਲੇ ਸੰਜੋਗੀ। ਕੋਈ ਪਤੀ ਬਣਦਾ, ਪਤਨੀ ਬਣਦਾ, ਜਿਹਦੇ ਨਾਲ ਵੀ ਸਾਡਾ ਮਿਲਾਪ ਹੁੰਦਾ ਪੂਰਬਲਾ ਹੁੰਦਾ, ਇੱਕ ਜਨਮ ਦਾ ਨਹੀਂ ਹੁੰਦਾ ਸਾਧ ਸੰਗਤ ਜੀ। ਹਾਂਜੀ, ਕਿਸੇ ਦੋਸ਼ ਕਰਕੇ ਗਲਤੀ ਕਰਕੇ ਇਹਨਾਂ ਨੂੰ ਇਹ ਸਰੀਰ ਮਿਲਿਆ ਸੀਗਾ ਕਬੂਤਰ ਅਤੇ ਕਬੂਤਰੀ ਦਾ, ਪਰ ਅੱਜ ਇਹਨਾਂ ਬੜਾ ਸਾਧ ਸੰਗਤ ਜੀ ਬੜਾ ਵੱਡਾ ਜਸ ਖੱਟ ਲਿਆ ਕਿਸੇ ਦਾ ਭਲਾ ਕਰਨ ਵਾਸਤੇ, ਉਹਦਾ ਭੋਜਨ ਬਣਨ ਵਾਸਤੇ ਆਪਣੇ ਸਰੀਰ ਨੂੰ ਦਾਅ ਉੱਤੇ ਲਾ ਤਾ। ਗੱਜ ਕੇ ਆਖੋ ਸਤਨਾਮ ਵਾਹ। ਇਹ ਤਾਂ ਪਰਉਪਕਾਰ ਹੈ, ਅਤੇ ਮੈਨੂੰ ਮਾਫ਼ ਕਰਿਓ, ਅੱਜ ਜਿਹੜੀ ਬਿਮਾਰੀ ਬੜੀ ਵੱਡੀ ਫੈਲੀ ਹੈ ਅੱਜ ਸੰਸਾਰ ਵਿੱਚ, ਕਰੋਨਾ ਕਿੰਨਾ ਲੋਕਾਂ ਤੋਂ ਫੈਲੀ ਹੈ, ਜਿਹੜੇ ਛੋਟੇ ਛੋਟੇ ਜੀਵਾਂ ਦੇ ਪਸ਼ੂ ਪੰਛੀਆਂ ਦੇ ਬੱਚਿਆਂ ਨੂੰ ਜਿੰਦਿਆਂ ਨੂੰ ਖਾਂਦੇ ਸਨ, ਜਿੰਦਿਆਂ ਨੂੰ ਸੂਈਆਂ ਮਾਰ ਕੇ ਉਹਨਾਂ ਦੇ ਵਿੱਚ ਛੇਕ ਕਰਕੇ ਜਿੰਦਿਆਂ ਦਾ ਖੂਨ ਪੀਂਦੇ ਸਨ, ਉਹਨਾਂ ਨੂੰ ਇਹ ਬਿਮਾਰੀ ਲੱਗੀ ਹੈ। ਬੜਾ ਵੱਡਾ ਅਨਿਆ ਕੀਤਾ, ਛੋਟੇ ਛੋਟੇ ਬੱਚੇ ਹੈ ਜੀਵਾਂ ਦੇ, ਹੈ ਅਤੇ ਉਹਨਾਂ ਵਿੱਚ ਵੀ ਚੇਤਨ ਸੱਤਾ ਹੈ, ਪਰਮੇਸ਼ਰ ਦੇ ਜੀਵ ਨੇ, ਤਾਂ ਉਹਨਾਂ ਜਿੰਦਿਆਂ ਨੂੰ ਤਲੀ ਜਾਣਾ ਹੈ, ਤਾਂ ਜਦੋਂ ਉਹ ਤਲ ਕੇ ਬਾਹਰ ਆਉਂਦੇ ਹੈ ਜੀਵ, ਅਤੇ ਉਹਨਾਂ ਵਿੱਚ ਸਾਹ ਚੱਲਦੇ ਹੈ, ਅਤੇ ਸਾਧ ਸੰਗਤ ਜੀ ਫਿਰ ਇਹੋ ਜਿਹੇ ਜੀਵ ਖਾਂਦੇ ਹੈ, ਅਤੇ ਮਹਾਰਾਜ ਦਸਮ ਗ੍ਰੰਥ ਸਾਹਿਬ ਵਿੱਚ ਲਿਖਦੇ ਹੈ ਸੱਚੇ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਜਦੋਂ ਬੰਦਾ ਅੱਤ ਚੁੱਕ ਲੈਂਦਾ ਹੈ ਨਾ ਅੱਤ, ਅਤੇ ਅਤੀ ਸਰਬ ਵਿਵਰਜ 'ਤੇ ਇੱਕ ਕਹਾਵਤ ਹੈ, ਜਿਹੜੀ ਅੱਤ ਹੈ ਨਾ ਉਹਨੂੰ ਫਿਰ ਸਾਧ ਸੰਗਤ ਜੀ ਸਾਰੇ ਰੋਕਦੇ ਹੈ,
ਅੱਤ ਚੁੱਕਣੀ ਵਿਵਰਜਿਤ ਹੈ, ਇਹ ਕੰਮ ਮਾੜਾ ਹੈ। ਹੁਣ ਅੱਤ ਚੁੱਕ ਲਈ ਹੈ ਅਤੇ ਪਰਮੇਸ਼ੁਰ ਫਿਰ ਆਪ ਹੀ ਇਹੋ ਜਿਹੇ ਲੋਕਾਂ ਦਾ ਸੰਘਾਰ ਕਰਨ ਵਾਸਤੇ ਇਹੋ ਜਿਹੇ ਰੋਗ ਬਣਾਉਂਦਾ ਹੈ। ਇਹ ਸਾਰਾ ਬੰਦੇ ਦੇ ਕਰਮਾਂ ਦੇ ਅਨੁਸਾਰ ਹੈ, ਬੜਾ ਵੱਡਾ ਫਰਕ ਹੈ। ਕਬੂਤਰ ਅਤੇ ਕਬੂਤਰੀ ਪਰਉਪਕਾਰ ਵਾਸਤੇ ਸਰੀਰ ਦਾਅ 'ਤੇ ਲਾ ਗਏ, ਪਰ ਪਿਆਰਿਓ ਆ ਜਿਹੜਾ ਰੋਗ ਚੱਲਿਆ, ਜਿਉਂਦਿਆਂ ਬੰਦੇ ਜਿਉਂਦਿਆਂ ਜਾਨਵਰਾਂ ਦਾ ਖੂਨ ਕੱਢ ਕੱਢ ਕੇ ਪੀਣ ਵਾਲਿਆਂ ਤੋਂ ਚੱਲਿਆ ਹੈ। ਛੋਟੇ ਛੋਟੇ ਬੱਚੇ ਨੇ ਜਾਨਵਰਾਂ ਦੇ, ਛੋਟੇ ਛੋਟੇ ਬੱਚੇ ਉਹਨਾਂ ਬੱਚਿਆਂ ਨੂੰ ਜਿਉਂਦਿਆਂ ਨੂੰ ਖਾਂਦੇ ਹੈ, ਅਤੇ ਸਾਧ ਸੰਗਤ ਦੀ ਫਿਰ ਰੋਗ ਚੱਲ ਪਿਆ, ਮਹਾਂਮਾਰੀ ਫੈਲ ਗਈ। ਸੋ ਇਸ ਕਰਕੇ ਇਹ ਮਨੁੱਖ ਨੂੰ ਆਪਣੇ ਕਰਮਾਂ ਪ੍ਰਤੀ ਸੁਚੇਤ ਹੋਣਾ ਚਾਹੀਦਾ। ਸ਼੍ਰੀ ਪ੍ਰਭ ਤਿਨਕੋ ਗਤ ਭੋਜ ਭਈ ਜਬ ਆਏ। ਉਹਨਾਂ ਦੀ ਕੁਰਬਾਨੀ ਜਿਹੜੀ ਕਬੂਤਰ ਅਤੇ ਕਬੂਤਰੀ ਦੀ, ਉਹ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਤੱਕ ਪਹੁੰਚ ਗਈ। ਅੱਜ ਕੇ ਆਖੋ ਸਤਨਾਮ। ਮਹਾਰਾਜ ਸੱਚੇ ਪਾਤਸ਼ਾਹ ਨੇ ਦੋਵਾਂ ਦੀ ਗਤੀ ਕਰ ਦਿੱਤੀ, ਦੋਵਾਂ ਦਾ ਕਲਿਆਣ ਕਰ ਦਿੱਤਾ। ਤੇ ਕੀ ਵੇਖਦੇ ਆ ਵੀ ਉਹ ਸਿੱਖ ਵੇਖਦਾ ਵੀ ਕਬੂਤਰ ਅਤੇ ਕਬੂਤਰੀ, ਵਾਹਿਗੁਰੂ ਅਜੇ ਸਿੱਖ ਨਹੀਂ ਉਹ ਬਣਿਆ, ਮਾਫ਼ੀ ਬਖਸ਼ਿਓ। ਉਹ ਬੰਦਾ ਵੇਖਦਾ ਵੀ ਕਬੂਤਰ ਅਤੇ ਕਬੂਤਰੀ ਨੇ ਮੇਰੇ ਵਾਸਤੇ ਪ੍ਰਾਣ ਤਿਆਗ ਦਿੱਤੇ ਹੈ, ਅਤੇ ਹੈਰਾਨੀ ਮੰਨ ਕੇ ਉਹ ਆਪਣੇ ਰਸਤੇ 'ਤੇ ਤੁਰ ਪਿਆ। ਫਿਰ ਸ੍ਰੀ ਕਰਤਾਰਪੁਰ ਸਾਹਿਬ ਵਿੱਚ ਪਹੁੰਚਿਆ, ਅਤੇ ਉਹ ਜਿੰਨੀ ਸਿੱਖ ਨੇ ਮਾਇਆ ਦਿੱਤੀ ਸੀ ਉਹ ਸਾਰੀ ਦੀ ਸਾਰੀ ਇਸ ਮਨੁੱਖ ਨੇ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਚਰਣਾਂ ਵਿੱਚ ਰੱਖੀ, ਹੱਥ ਜੋੜੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਨਮਸਕਾਰ ਕੀਤੀ, ਅਤੇ ਹੁਣ ਉਪਦੇਸ਼ ਲੈਣ ਵਾਸਤੇ ਵੀ ਮਹਾਰਾਜ ਹੁਣ ਮੈਨੂੰ ਦੱਸੋ ਵੀ ਮੈਂ ਕੀ ਬਣਾ। ਤੁਸੀਂ ਕਹਿੰਦੇ ਸੀ ਇਹ ਕੰਮ ਕਰਕੇ ਆਈ, ਫਿਰ ਦੱਸਾਂਗੇ ਤੈਨੂੰ ਕੀ ਤੂੰ ਕੀ ਬਣਨਾ ਹੈ। ਹੁਣ ਮਹਾਰਾਜ ਮੈਨੂੰ ਦੱਸੋ। ਮਹਾਰਾਜ ਗਰੀਬ ਨਿਵਾਜ ਧੰਨ ਗੁਰੂ ਨਾਨਕ ਸਾਹਿਬ ਜੀ, ਗੱਜ ਕੇ ਆਖੋ ਸਤਨਾਮ। ਮਹਾਰਾਜ ਕਹਿਣ ਲੱਗੇ ਅਜੇ ਤੈਨੂੰ ਤੇਰੀ ਨਿਸ਼ਾ ਨਹੀਂ ਹੋਈ। ਹਾਂਜੀ, ਜੋ ਤੂੰ ਪਹਿਲਾਂ ਆ ਕੇ ਪੁੱਛਿਆ ਸੀ ਅਜੇ ਤੱਕ ਤੇਰੀ ਤਸੱਲੀ ਨਹੀਂ ਹੋਈ। ਹਾਂਜੀ, ਉਹ ਕਹਿਣ ਲੱਗਾ ਜੀ ਮੈਂ ਅਜੇ ਕੁਝ ਵੀ ਨਹੀਂ, ਮੈਨੂੰ ਸਮਝ ਹੀ ਨਹੀਂ ਆਈ। ਹਾਂਜੀ, ਮਹਾਰਾਜ ਤੁਸੀਂ ਦੱਸੋ, ਆਪ ਕਿਰਪਾ ਕਰਕੇ ਮੈਨੂੰ ਦੱਸੋ। ਮਹਾਰਾਜ ਕਹਿਣ ਲੱਗੇ ਵੇਖ ਲੈ, ਸਿੱਖ ਬਣਨਾ ਹੈ ਅਤੇ ਉਹੋ ਜਿਹੇ ਸਿੱਖ ਵਰਗਾ ਸਿੱਖ ਬਣੀ ਜਿਹੋ ਜਿਹਾ ਤੂੰ ਕੱਲ੍ਹ ਜਾ ਕੇ ਵੇਖਿਆ ਹੈ। ਹਾਂਜੀ, ਕਿ ਆਪਣੇ ਗੁਰੂ ਨੂੰ ਸਰਵਉੱਚ ਜਾਣ ਕੇ, ਗੁਰੂ ਦਾ ਹੁਕਮ ਜਾਣ ਕੇ ਆਪਣੀ ਧੀ ਨੂੰ ਵੇਚ ਕੇ ਮਾਇਆ ਲਿਆ ਕੇ ਦਿੱਤੀ ਹੈ। ਹਾਂਜੀ, ਤੇ ਜੇ ਤੇਰਾ ਸਿੱਖ ਬਣਨ ਨੂੰ ਮਨ ਚਾਹੁੰਦਾ ਹੈ ਨਾ ਵੀ ਮੈਂ ਸਿੱਖ ਬਣਨਾ। ਹਾਂਜੀ, ਤੇ ਫਿਰ ਉਸ ਸਿੱਖ ਵਰਗਾ ਬਣੀ, ਗੱਜ ਕੇ ਆਖੋ। ਤੇ ਮੈਂ ਕੱਲ੍ਹ ਵੀ ਇੱਕ ਬੇਨਤੀ ਕੀਤੀ ਸੀ, ਗੁਰੂ ਨਾਨਕ ਸਾਹਿਬ ਨੇ ਕੇਵਲ ਦੱਸਿਆ ਨਹੀਂ, ਗੁਰੂ ਨਾਨਕ ਸਾਹਿਬ ਨੇ ਵਿਖਾਇਆ। ਮਹਾਰਾਜ ਨੇ ਆਖਿਆ ਉਸ ਸਿੱਖ ਵਰਗਾ ਬਣੀ, ਜੇ ਸਿੱਖ ਬਣਨਾ ਤੇ ਫਿਰ ਤੇਰੀ ਪਰਮਗਤੀ ਹੋਵੇਗੀ। ਜੇ ਤੂੰ ਫਕੀਰ ਬਣਨਾ। ਹਾਂਜੀ, ਤੇ ਫਿਰ ਆਪਣੇ ਦਿਲ ਤੋਂ ਖੁਸ਼ੀ ਤੇ ਗਮੀ ਨੂੰ ਕੱਢ ਦੇ। ਮਹਾਰਾਜ ਕਹਿਣ ਲੱਗੇ ਖੁਸ਼ੀ ਤੇ ਗਮੀ ਇਹਨਾਂ ਨੂੰ ਆਪਣੇ ਮਨਾਂ ਵਿੱਚੋਂ ਕੱਢ ਦੇ। ਮਹਾਰਾਜ ਕਹਿਣ ਲੱਗੇ
ਜਿਵੇਂ ਪੰਥ ਵੇਖੈ ਦੇਖਿਓ ਸੰਤ ਜੈਸਾ, ਜਿਵੇਂ ਰਾਹ ਵਿੱਚ ਸੰਤ ਵੇਖਿਆ ਸੀ ਨਾ ਮਹਾਰਾਜ ਕਹਿਣ ਲੱਗੇ ਉਹੋ ਜਿਹਾ ਬਣ। ਫਿਰ ਹੁਣ ਇਹਨੇ ਗੱਲ ਤਾਂ ਨਹੀਂ ਦੱਸੀ ਮਹਾਰਾਜ ਨੂੰ ਰਸਤੇ ਦੀ, ਪਰ ਮਹਾਰਾਜ ਨੂੰ ਸਾਰੀ ਗੱਲ ਦਾ ਹੀ ਪਤਾ ਹੈ। ਹਾਂਜੀ, ਸਮਾਨ ਬਿਰਤੀ ਰੱਖ, ਸਮਾਨ ਬਿਰਤੀ ਰੱਖ, ਐ ਨਾ ਹਰਖ ਨਾ ਸ਼ੋਗ, ਇਹ ਸੁਭਾਅ ਰੱਖ। ਪਦਾਰਥ ਪਾ ਕੇ ਖੁਸ਼ੀ ਨਾ ਹੋਵੇ, ਸਾਨੂੰ ਕੋਈ ਗਿਫਟ ਮਿਲਦਾ ਅਸੀਂ ਖੁਸ਼ ਹੁੰਦੇ ਹਾਂ। ਫਕੀਰ ਬਣਨਾ ਤਾਂ ਇਹੋ ਜਿਹਾ ਬਣ, ਕੋਈ ਪਦਾਰਥ ਮਿਲੇ ਉਹਦੀ ਖੁਸ਼ੀ ਨਹੀਂ ਕਰਨੀ। ਹਾਂਜੀ, ਅਤੇ ਜੇ ਚਲੇ ਜਾਵੇ ਤਾਂ ਉਹਦਾ ਫਿਰ ਰੋਣ ਨਹੀਂ ਲੱਗ ਪੈਣਾ, ਗਮ ਨਹੀਂ ਕਰਨ ਲੱਗ ਪੈਣਾ। ਸਾਧ ਸੰਗਤ ਜੀ, ਇੱਕ ਬਚਨ ਹੈ, ਪੱਲੇ ਕਦੇ ਨਹੀਂ ਰੱਬ ਦੇ ਬੰਨਦੇ ਪੰਛੀ ਅਤੇ ਦਰਵੇਸ਼। ਜਿਹੜਾ ਪੰਛੀ ਹੈ ਨਾ ਉਹ ਕਦੀ ਵੀ ਵਾਧੂ ਦਾਣਾ ਜੋੜ ਕੇ ਨਹੀਂ ਰੱਖਦਾ, ਰੋਜ਼ ਚੋਗਾ ਚੁਗਦਾ। ਜਿਵੇਂ ਪੰਛੀ ਕੁਝ ਪੱਲੇ ਨਹੀਂ ਬੰਨ ਕੇ ਰੱਖਦਾ, ਉਵੇਂ ਸਾਧ ਸੰਗਤ ਜੀ ਜਿਹੜਾ ਦਰਵੇਸ਼ ਹੈ ਨਾ, ਦਰਵੇਸ਼ ਇਹ ਵੀ ਆਪਣੇ ਪੱਲੇ ਨਹੀਂ ਕੁਛ ਬੰਨ ਕੇ ਰੱਖਦਾ। ਜੇ ਚੀਜ਼ਾਂ ਦੇ ਨਾਲ ਮੋਹ ਹੈ, ਪਦਾਰਥਾਂ ਨਾਲ ਪਿਆਰ ਪੈ ਗਿਆ ਤਾਂ ਉਹ ਸੰਤ ਕਾਹਦਾ ਹੈ? ਅਤੇ ਜੇ ਸੰਤ ਨੂੰ ਗੱਡੀ ਨਾਲ ਪਿਆਰ ਹੈ, ਸੰਤ ਨੂੰ ਇਹਨਾਂ ਚੀਜ਼ਾਂ ਨਾਲ ਪਿਆਰ ਹੈ, ਤਾਂ ਉਹ ਸੰਤ ਨਹੀਂ ਹੈ। ਸੰਤ ਨੂੰ ਡੇਰੇ ਨਾਲ ਪਿਆਰ ਹੈ ਤਾਂ ਉਹ ਸੰਤ ਨਹੀਂ ਹੈ। ਸੰਤ ਬੜੀ ਵੱਡੀ ਅਵਸਥਾ ਦਾ ਨਾਮ ਹੈ। ਸੰਤਾਂ ਗੁਰਮੁਖਾਂ ਦੀ ਅਵਸਥਾ ਬਹੁਤ ਵੱਡੀ ਹੁੰਦੀ ਹੈ। ਪੱਲੇ ਕਦੀ ਨਹੀਂ ਬੰਨਦੇ ਪੰਛੀ ਅਤੇ ਦਰਵੇਸ਼, ਜਿੰਨਾ ਤਕੀਆ ਰੱਬ ਦਾ ਤਿੰਨਾ ਰਿਜਕ ਹਮੇਸ਼। ਪੰਛੀ ਵੀ ਰੱਬ ਦੇ ਆਸਰੇ ਰਹਿੰਦਾ, ਚੇ ਦਰਵੇਸ਼ ਵੀ ਰੱਬ ਦੇ ਆਸਰੇ ਰਹਿੰਦਾ ਹੈ। ਔਰ ਕਹਾਵਤ ਬਣਾਉਣ ਵਾਲਾ ਕਹਿੰਦਾ ਹੈ, ਜਿਨ੍ਹਾਂ ਨੂੰ ਰੱਬ ਦਾ ਤਕੀਆ ਹੁੰਦਾ, ਆਸਰਾ ਹੁੰਦਾ, ਉਹਨਾਂ ਨੂੰ ਸਦਾ ਕਿਤੋਂ ਨਾ ਕਿਤੋਂ ਕੁਝ ਨਾ ਕੁਝ ਛਕਣ ਦੀ ਮਿਲ ਹੀ ਜਾਂਦਾ ਹੈ। ਉਹਨਾਂ ਕੋਲ ਹਮੇਸ਼ਾ ਰਿਜਕ ਰਹਿੰਦਾ ਹੈ। ਅਤੇ ਜਿਨ੍ਹਾਂ ਨੂੰ ਰੱਬ ਦਾ ਤਕੀਆ ਨਹੀਂ ਹੁੰਦਾ, ਉਹ ਜੋੜਦੇ ਰਹਿੰਦੇ ਆ, ਜੋੜਦੇ ਰਹਿੰਦੇ ਆ, ਜੋੜਿਆ ਹੋਇਆ ਕਈ ਵਾਰੀ ਕੰਮ ਹੀ ਨਹੀਂ ਆਉਂਦਾ ਬੰਦੇ ਦੇ। ਗੱਜ ਕੇ ਆਖੋ ਸਤਨਾਮ। ਬੜੇ ਬੜੇ ਗੁਰਮੁਖ ਸਾਧੇ ਹੋਏ ਹੈ, ਸਾਧੇ ਤਾਂ ਮੈਂ ਇੱਕ ਅੱਧੇ ਦਾ ਪ੍ਰਮਾਣ ਦੇ ਕੇ ਅੱਗੇ ਚੱਲਾਂਗਾ। ਕਾਰ ਸੇਵਾ ਵਾਲਿਆਂ ਦੀ ਨਿੰਦਿਆ ਤਾਂ ਇੱਕ ਖਿੰਨ ਵਿੱਚ ਕਰ ਦਿੰਦੇ ਹੈ, ਪਰ ਕਾਰ ਸੇਵਾ ਦੇ ਵਿੱਚ ਐਸੇ ਐਸੇ ਗੁਰਮੁਖ ਹੋਏ ਹੈ ਜਿਨ੍ਹਾਂ ਨੇ ਦੋ ਕੁੜਤੀਆਂ ਨਾਲ ਹੀ ਜੀਵਨ ਕੱਢਤਾ ਆਪਣਾ ਸਾਰਾ, ਦੋ ਕਸ਼ਹਿਰਿਆਂ ਨਾਲ ਜੀਵਨ ਕੱਢ ਦਿੱਤਾ ਆਪਣਾ। ਔਰ ਇੱਕ ਗੁਰਮੁਖ ਕਾਰ ਸੇਵਾ ਵਿੱਚ ਇੰਨੀ ਨਿਮਰਤਾ ਵਾਲੇ ਕਿ ਬੀਨੂ ਬਣਾਉਂਦੇ ਆ, ਜਿਹੜੀ ਕੁੜਤੀ ਗਲ ਜਾਵੇ ਨਾ, ਕੰਮ ਨਾ ਆਵੇ, ਫਟ ਜਾਵੇ, ਉਹਦਾ ਬੀਨੂ ਬਣਾਉਂਦੇ ਆ। ਉਹ ਬੀਨੂ ਨੂੰ ਸਿਰ 'ਤੇ ਰੱਖ ਕੇ ਫਿਰ ਬਾਲਟਾ ਰੱਖਦੇ, ਕਹਿੰਦੇ ਉਹ ਜਿਹੜਾ ਬੀਨੂ ਵੀ ਕੰਮ ਨਾ ਆਵੇ ਉਹ ਸੁੱਟ ਦਿੰਦੇ ਆ। ਅਤੇ ਇੱਕ ਗੁਪਤ ਸਾਧੂ ਗੁਰਮੁਖ ਪਿਆਰੇ ਕਹਿੰਦੇ ਫਿਰ ਉਹਨੂੰ ਖੋਲ੍ਹਦੇ ਆ, ਉਹਦੇ 'ਚੋਂ ਜਿਹੜਾ ਕੱਪੜਾ ਬਚਦਾ ਉਹਨੂੰ ਟਾਕੀਆਂ ਲਾਉਂਦੇ ਆ, ਉਹ ਪਾਉਂਦੇ ਆ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਇੰਨੀਆਂ ਲੋੜਾਂ ਮਾਰੀਆਂ, ਇੰਨੀਆਂ ਲੋੜਾਂ ਮਾਰ ਲਈਆਂ। ਸੋ ਇਸ ਕਰਕੇ ਸਾਧ ਸੰਗਤ ਜੀ, ਮਹਾਰਾਜ ਦਸਵੇਂ ਵਾਹਿਗੁਰੂ ਗੁਰੂ ਨਾਨਕ ਸਾਹਿਬ ਉਹਨੂੰ ਦੱਸ ਰਹੇ ਵੀ ਜੇ ਫਕੀਰ ਬਣਨਾ ਤਾਂ ਇਹੋ ਜਿਹਾ ਬਣੀ, ਆਈ ਚੀਜ਼ ਦੀ ਖੁਸ਼ੀ ਨਹੀਂ ਅਤੇ ਗਈ ਚੀਜ਼ ਦਾ ਗਮ ਨਹੀਂ। ਅਤੇ ਜੇ ਤੂੰ ਗ੍ਰਸਤੀ ਬਣਨਾ, ਜੇ ਤੂੰ ਗ੍ਰਸਤੀ ਬਣਨਾ ਚਾਹੁੰਦਾ ਹੈ, ਵਿਆਹ ਕਰਾਉਣਾ ਚਾਹੁੰਦਾ, ਘਰ ਪਰਿਵਾਰ ਵਾਲਾ ਬਣਨਾ ਚਾਹੁੰਦਾ ਹੈ, ਅਤੇ ਫਿਰ ਉਹਨਾਂ ਪੰਛੀਆਂ ਵਰਗਾ ਬਣੀ। ਮਹਾਰਾਜ ਕਹਿੰਦੇ ਹਾਂਜੀ, ਪ੍ਰਾਹੁਣਾ ਆ ਗਿਆ, ਘਰ ਵਿੱਚ ਲੋੜਵੰਦ ਆਇਆ,
उहदे वास्ते फिर दुख नहीं विचारिया, अपना दुख नहीं विचारिया भी अहीं सड़ चले आ, बल्कि उहदे सुख का ध्यान रखिया। महाराज कहन लगे वेख एक खिन विच उस कबूतर ते कबूतरी ने अग विच पै के तेरे वास्ते अपना शरीर खत्म कर दिता। हाँ जी, गृहस्थी होवे तो इहो जिहा होवे, भाव जिहड़े घर परिवार च रहिंदे आ, जिन्हां दे विआह होए आ, जिन्हां दे बच्चे आ, परिवार आ, नौकरियां करदे आ, उह इक गल दा ध्यान रखण, जे तुहाडे घर विच लोड़वंद आवे ते फिर ऐसा ना होवे लोड़वंद खाली चले जावे, लोड़वंद दी लोड़ पूरी करनी गृहस्थी दा धर्म है, धर्म है। एक वाकया मैं अपनियां अखां नाल वेख्या, मैं वह कह के अगे चलांगा, और ये मेरे वेखण दी गल है। गुरमुख प्यारे एक कथा करदे आ, उन्हां दे घर विच इस तरह ही एक साधु आ गया। वह धोती बन्नदा सी, हिंदू धर्म दा सी, और उन्हां दा गुरमुखां दा सुभाव भी कोई हिंदू धर्म दा आ जाए, सिख दा आ जाए, मुसलमान धर्म दा आ जाए, कोई भी आ जाए, उन्हूं जल पानी छकाउणा है, प्रशादा छकाउणा है। ਤਾਂ ਜੇ ਕੋਈ ਹਿੰਦੂ ਆ ਜਾਂਦਾ ਤਾਂ ਉਹਨੂੰ ਰਮਾਇਣ ਲਾ ਕੇ ਦੇ ਦਿੰਦੇ ਸੀਗੇ, ਉਹ ਵੀ ਇਹਨੂੰ ਵੇਖ ਆਨੰਦ ਲੈ। ਮੁਸਲਮਾਨ ਆਉਂਦਾ ਉਹਨੂੰ ਕਵਾਲੀਆਂ ਲਾ ਦਿੰਦੇ ਵੀ ਤੂੰ ਇਹ ਵੇਖੀ ਜਾ, ਅਤੇ ਸਿੱਖ ਆਉਂਦਾ ਅਤੇ ਉਹਨੂੰ ਗੁਰਬਾਣੀ ਲਾ ਦਿੰਦੇ ਵੀ ਆਹ ਲੈ ਗੁਰਬਾਣੀ ਸੁਣ। ਤੋ ਤੜਕ ਸਾਰ ਦਾ ਸਮਾਂ ਸੀਗਾ, ਤਾਂ ਉਹ ਫਕੀਰ ਨੇ ਜਾਣਾ ਸੀ ਤਾਂ ਉਹਨੂੰ ਧੋਤੀ ਦੀ ਜ਼ਰੂਰਤ ਸੀ। ਕਹਿੰਦਾ ਅਰੇ ਭਾਈ ਮੁਝੇ ਇੱਕ ਧੋਤੀ ਕੀ ਆਵਸ਼ਕਤਾ ਹੈ। ਉਹ ਕਹਿਣ ਲੱਗੇ ਵੀ ਕੁਝ ਸਮਾਂ ਠਹਿਰੋ, ਕੁਝ ਸਮੇਂ ਤੱਕ ਦੁਕਾਨੇ ਖੁੱਲ੍ਹ ਜਾਏਗੀ, ਫਿਰ ਆਪਕੋ ਦੇ ਦੇਂਗੇ। ਉਹ ਕਹਿਣ ਲੱਗਾ ਨਹੀਂ, ਮੈਨੇ ਅਭੀ ਜਾਣਾ ਹੈ, ਜ਼ਰੂਰੀ ਜਾਣਾ ਹੈ। ਤਾਂ ਫਿਰ ਉਹਨਾਂ ਦੀ ਘਰਵਾਲੀ ਨੇ ਕੀ ਕੀਤਾ, ਘਰਵਾਲੀ ਉਹਨਾਂ ਤੋਂ ਵੀ ਅੱਗੇ ਨਿਕਲੀ, ਮੈਂ ਤਾਂ ਵੇਖ ਕੇ ਹੈਰਾਨ ਹੋ ਗਿਆ। ਕਹਿਣ ਲੱਗੀ ਕੋਈ ਨਹੀਂ, ਧੋਤੀ ਚਾਹੀਦੀ ਹੈ ਨਾ ਇਹਨਾਂ ਨੂੰ। ਉਹ ਕਹਿਣ ਲੱਗੇ ਹਾਂ ਭਾਈ ਸਾਹਿਬ, ਕਹਿੰਦੇ ਹਾਂ ਧੋਤੀ ਚਾਹੀਦੀ ਹੈ। ਕਹਿਣ ਲੱਗੀ ਕੋਈ ਗੱਲ ਨਹੀਂ, ਧੋਤੀ ਚਾਹੀਦੀ, ਧੋਤੀ ਦਾ ਪ੍ਰਬੰਧ ਹੋ ਜਾਏਗਾ। ਉਹ ਕਹਿਣ ਲੱਗੇ ਕਿਵੇਂ, ਉਹਨੇ ਰਜਾਈ ਦਾ ਗਲਾਫ ਫਾੜ ਦਿੱਤਾ, ਆਪਣੇ ਘਰ ਦੀ ਰਜਾਈ ਦਾ ਗਲਾਫ ਫਾੜ ਦਿੱਤਾ ਅਤੇ ਉਹਦੀ ਧੋਤੀ ਬਣਾ ਕੇ ਦੇ ਦਿੱਤੀ ਵੀ ਲਓ ਇਹਦੀ ਧੋਤੀ ਪਹਿਣ ਲਓ। ਔਰ ਮੈਂ ਵੇਖ ਕੇ ਬੜਾ ਪ੍ਰਸੰਨ ਹੋਇਆ ਵੀ ਵਾਕਈ ਅਸਲ ਵਿੱਚ ਸਫਲ ਗ੍ਰਸਤੀ ਹਨ। ਘਰ ਵਿੱਚ ਕੋਈ ਲੋੜਵੰਦ ਆਇਆ, ਉਹਦੀ ਲੋੜ ਨੂੰ ਪੂਰਾ ਕਰਨਾ ਗ੍ਰਸਤੀ ਦਾ ਪਰਮ ਧਰਮ ਹੈ, ਪਰਮ ਧਰਮ। ਅਤੇ ਜੇ ਕੋਈ ਲੋੜਵੰਦ ਆ ਜਾਵੇ ਅਤੇ ਗ੍ਰਸਤੀ ਉਹਦੀ ਲੋੜ ਨਾ ਪੂਰੀ ਕਰ ਸਕੇ, ਉਹ ਫਿਰ ਸਫਲ ਗ੍ਰਸਤੀ ਨਹੀਂ ਅਜੇ ਬਣਿਆ। ਇੱਕ ਗੁਰਮੁਖ ਦਾ ਬਚਨ ਹੈ ਨਾ ਵੀ ਸਾਧੂ ਨੇ ਕੌਡੀ ਜੋੜੀ ਹੋਵੇ, ਸਾਧੂ ਕੌਡੀ ਦਾ ਨਹੀਂ ਹੈ, ਅਤੇ ਗ੍ਰਸਤੀ ਕੋਲ ਕੌਡੀਆਂ ਨਾ ਹੋਣ, ਗ੍ਰਸਤੀ ਵੀ ਕੌਡੀ ਦਾ ਨਹੀਂ ਹੈ। ਸਾਧੂ ਮਾਇਆ ਜੋੜੀ ਬੈਠੇ ਸਾਧੂ ਨਹੀਂ ਹੈ, ਅਤੇ ਗ੍ਰਸਤੀ ਮਾਇਆ ਜੋੜ ਕੇ ਨਾ ਬੈਠਾ ਹੋਵੇ, ਭਾਵ ਉਹਦੇ ਥਾਂ 'ਤੇ ਆ ਕੇ ਕਿਸੇ ਦੀ ਲੋੜ ਨਾ ਪੂਰੀ ਹੋਵੇ, ਗ੍ਰਸਤੀ ਵੀ ਕੌਡੀ ਦਾ ਨਹੀਂ ਹੈ। ਪੁੰਨ ਦਾਨ ਕਾ ਕਰੇ ਸਰੀਰ, ਸੋ ਗਿਰਹੀ ਗੰਗਾ ਕਾ ਨੀਰ। ਸੋ ਮਹਾਰਾਜ ਗੁਰੂ ਨਾਨਕ ਸਾਹਿਬ ਨੇ ਆਏ ਹੋਏ ਮਨੁੱਖ ਨੂੰ ਸਮਝਾਇਆ, ਮਹਾਰਾਜ ਕਹਿੰਦੇ ਜੇ ਗ੍ਰਸਤੀ ਬਣਨਾ ਹੈ ਤਾਂ ਫਿਰ ਇਹੋ ਜਿਹਾ ਬਣਨਾ ਹੈ, ਆਏ ਹੋਏ ਨੂੰ ਸੁੱਖ ਦੇਣਾ, ਆਪਣੇ ਦੁੱਖ ਦੀ ਪਰਵਾਹ ਨਹੀਂ ਕਰਨੀ। ਤੁਸੀਂ ਇਸੇ ਕਰਕੇ ਸਾਧ ਸੰਗਤ, ਇਹ ਗੁਰੂ ਨਾਨਕ ਸਾਹਿਬ ਦਾ ਘਰ ਹੈ। ਔਰ ਭਾਈ ਗੁਰਦਾਸ ਜੀ ਲਿਖਦੇ, ਸਕਲ ਧਰਮ ਵਿਖੇ ਗ੍ਰਸਤ ਪ੍ਰਧਾਨ ਹੈ। ਗ੍ਰਸਤੀ ਬੰਦਾ ਥੋੜ੍ਹਾ ਨਾਮ ਜਪ ਲੇ, ਜ਼ਿਆਦਾ ਫਲ ਮਿਲਦਾ। ਕਿਉਂ ਮਿਲਦਾ? ਕਿਉਂਕਿ ਉਹ ਹੋਰ ਜ਼ਿੰਮੇਵਾਰੀਆਂ ਨੂੰ ਵੀ ਮੁੱਖ ਰੱਖਦਾ।
सो इस तरीके नाल महाराज ओनू समझाउंदे आ। महाराज कहन लगे आ तीनों ही तेनों शिखर दियां अवस्थावां हन, सिख दी भी है, गृहस्थी दी भी है, ते नाल दी नाल फकीर दी भी है। हुण जिवें तेरी शरदा उवें कर लै। पर गुरु नानक साहब ने एक काम बड़ा वधिया कीता, दो फिरकियां नूं कट्ठा जोड़ दिता, सिखी नूं भी कट्ठा जोड़ता ते गृहस्थी नूं भी कट्ठा जोड़ता। ते वाहिगुरु मैनूं माफ करियो, कल्ले दो नहीं, गुरु नानक साहब ने तिन्नां नूं कट्ठियां जोड़ दिता जी। सिख सिख भी है, सिख गृहस्थी भी है ते सिख फकीर भी है। गज के आखो फकीर किवें है, फकीरां वाली अवस्था धारण कर ले। आए दा गम खुशी ना करे, जाए दा गम ना करे, सिख फकीर भी है। आए हुए लोड़वंद दी लोड़ पूरी करे, सिख गृहस्थी भी है। अपने गुरु दे हुकम नूं रज के बजावे, ਇਹ ਸਿੱਖ ਸਿੱਖ ਵੀ ਹੈ। ਗੁਰੂ ਸਾਹਿਬ ਨੇ ਕਿ ਇੱਕੋ ਹੀ ਸਰੀਰ ਵਿੱਚ ਤਿੰਨ ਅਵਸਥਾਵਾਂ ਸੱਚੇ ਪਾਤਸ਼ਾਹ ਜੀ ਨੇ ਐਡ ਕਰ ਦਿੱਤੀਆਂ ਜੀ ਇੱਕ ਸਰੀਰ ਵਿੱਚ, ਅਤੇ ਵੱਖ ਵੱਖ ਕੰਮ ਹੁੰਦੇ ਸੀ। ਮੈਨੂੰ ਮਾਫ਼ ਕਰਿਓ, ਇੱਕ ਖਿੰਨ ਵਾਸਤੇ ਰੁਕਣ ਲੱਗਾ। ਬ੍ਰਾਹਮਣ, ਸ਼ੂਦਰ, ਵੈਸ਼ ਅਤੇ ਖੱਤਰੀ। ਬ੍ਰਾਹਮਣ ਸ਼ੂਦਰ ਦਾ ਕੰਮ ਨਹੀਂ ਸੀ ਕਰਦਾ, ਖੱਤਰੀ ਜਿਹੜਾ ਉਹ ਵੈਸ਼ ਦਾ ਕੰਮ ਨਹੀਂ ਸੀ ਕਰਦਾ, ਵੈਸ਼ ਖੱਤਰੀ ਦਾ ਕੰਮ ਨਹੀਂ ਕਰ ਸਕਦਾ। ਬ੍ਰਾਹਮਣ ਨੇ ਆਪਣੇ ਸਲੋਕ ਹੀ ਪੜ੍ਹਨੇ ਹੈ, ਗੀਤਾ ਦੇ ਅਰਥ ਕਰਨੇ ਹੈ, ਗ੍ਰੰਥਾਂ ਦਾ ਅਧਿਐਨ ਕਰਨਾ ਹੈ, ਪੂਜਾ ਪਾਠ ਕਰਨੀ ਹੈ। ਬ੍ਰਾਹਮਣ ਦੇ ਵੀ ਕੁਝ ਕਰਮ ਸਨ, ਜੱਗ ਕਰਨਾ ਅਤੇ ਕਰਾਉਣਾ, ਦਾਨ ਦੇਣਾ ਅਤੇ ਦਾਨ ਲੈਣਾ। ਬ੍ਰਾਹਮਣ ਨੇ ਇਹ ਕੰਮ ਨਹੀਂ ਕਰਨਾ ਕਿ ਸ਼ੂਦਰਾਂ ਵਾਲਾ, ਅਤੇ ਸ਼ੂਦਰ ਨੇ ਬ੍ਰਾਹਮਣਾਂ ਵਾਲਾ ਕੰਮ ਨਹੀਂ ਕਰਨਾ। ਕੀ ਨਹੀਂ ਕਰਨਾ? ਉਹ ਸਲੋਕ ਨਹੀਂ ਸੀ ਪੜ੍ਹ ਸਕਦਾ, ਧਾਰਮਿਕ ਗ੍ਰੰਥਾਂ ਨੂੰ ਨਹੀਂ ਸੀ ਪੜ੍ਹ ਸਕਦਾ। ਅਤੇ ਖੱਤਰੀ ਜਿਹੜਾ, ਜਿਹੜਾ ਸਾਧ ਸੰਗਤ ਦੀ ਸ਼ਸਤਰ ਫੜਦਾ, ਜਿਹਨੂੰ ਛੱਤਰੀ ਕਹਿੰਦੇ ਹੈ, ਛੱਤਰੀ ਵੈਸ਼ ਵਾਲਾ ਕੰਮ ਨਹੀਂ ਸੀ ਕਰਦਾ ਹੁੰਦਾ, ਵਪਾਰ ਨਹੀਂ ਸੀ ਕਰਦਾ ਹੁੰਦਾ। ਛੱਤਰੀਆਂ ਨੂੰ ਬਹੁਤਾ ਫੌਜ ਵਿੱਚ ਹੀ ਭਰਤੀ ਕਰਦੇ ਸਨ। ਔਰ ਜਿਹੜਾ ਵੈਸ਼ ਹੈ ਉਹ ਵੀ ਬ੍ਰਾਹਮਣਾਂ ਵਾਲਾ ਕੰਮ ਨਹੀਂ ਸੀ ਕਰ ਸਕਦਾ। ਅਤੇ ਗੁਰੂ ਸਾਹਿਬ ਨੇ ਜਿਹੜੇ ਸਿੱਖ ਦੀ ਘਾੜਤ ਘੜੀ ਹੈ, ਸਤਿਗੁਰੂ ਨੇ ਉਹਦੇ ਵਿੱਚ ਬ੍ਰਾਹਮਣ ਵੀ ਰੱਖਿਆ, ਸਤਿਗੁਰੂ ਨੇ ਇਹਦੇ ਵਿੱਚ ਵੈਸ਼ ਵੀ ਰੱਖਿਆ, ਸਤਿਗੁਰੂ ਨੇ ਇਹਦੇ ਵਿੱਚ ਸ਼ੂਦਰ ਵੀ ਰੱਖਿਆ, ਅਤੇ ਸਤਿਗੁਰੂ ਨੇ ਇਹਦੇ ਵਿੱਚ ਛੱਤਰੀ ਵੀ ਰੱਖਿਆ। ਸਿੱਖ ਸਾਰੇ ਕੰਮ ਹੀ ਕਰਦਾ, ਕਿਵੇਂ ਕਰਦਾ? ਅੰਮ੍ਰਿਤ ਵੇਲੇ ਜਦੋਂ ਉੱਠ ਕੇ ਬਾਣੀ ਪੜ੍ਹਦਾ, ਤਾਂ ਸਿੱਖ ਉਸ ਸਮੇਂ ਬ੍ਰਾਹਮਣ ਵਾਲਾ ਕਰਮ ਕਰਦਾ, ਬ੍ਰਹਮ ਦੀ ਵਿਚਾਰ ਕਰਦਾ। ਸਾਰੀ ਦਿਹਾੜੀ ਬੈਠ ਕੇ, ਵਿਹਲਾ ਬਹਿ ਕੇ ਜਦੋਂ ਬਾਣੀ ਪੜ੍ਹਦਾ, ਸਿੱਖ ਬ੍ਰਾਹਮਣਾਂ ਵਾਲਾ ਕਰਮ ਕਰਦਾ, ਬ੍ਰਹਮ ਦੀ ਵਿਚਾਰ ਕਰਦਾ। ਹੁਣ ਆਪ ਬੈਠੇ ਹੋ, ਆਪਾਂ ਬ੍ਰਾਹਮਣਾਂ ਵਾਲਾ ਕੰਮ ਕਰ ਰਹੇ ਹਾਂ, ਪਰ ਇਹਦੇ ਨਾਲ ਨਾਲ ਮਹਾਰਾਜ ਨੇ ਸਾਨੂੰ ਛੱਤਰੀ ਕਰਮ ਵੀ ਦਿੱਤਾ, ਗਲ ਵਿੱਚ ਸ੍ਰੀ ਸਾਹਿਬ ਵੀ ਪਵਾਈ ਹੈ, ਸ਼ਸਤਰ ਵੀ ਦਿੱਤੇ। ਸਿੱਖ ਖੇਤੀ ਕਰੇ, ਵਪਾਰ ਕਰੇ, ਨੌਕਰੀ ਕਰੇ, ਵੈਸ਼ ਵਾਲਾ ਕਰਮ ਵੀ ਸਿੱਖ ਕਰਦਾ, ਅਤੇ ਬ੍ਰਹਮ ਦੀ ਵਿਚਾਰ ਕਰਕੇ, ਗਲ ਵਿੱਚ ਸ੍ਰੀ ਸਾਹਿਬ, ਹੱਥ ਵਿੱਚ ਸ਼ਸਤਰ ਧਾਰਨ ਕਰਕੇ, ਨੌਕਰੀ ਵਪਾਰ ਕਰਕੇ, ਕਿਤੇ ਮਾਨੀ ਅਤੇ ਹੰਕਾਰੀ ਨਾ ਹੋ ਜਾਵੇ। ਸਤਿਗੁਰੂ ਨੇ ਆਪਣੇ ਸਿੱਖ ਨੂੰ ਸ਼ੂਦਰ ਵਾਲਾ ਕਰਮ ਵੀ ਦੱਸਿਆ। ਸ਼ੂਦਰ ਕੀ ਕਰਦਾ ਸੀ? ਸ਼ੂਦਰ ਸੇਵਾ ਕਰਦਾ ਸੀ ਦੂਜਿਆਂ ਦੀ। ਅਤੇ ਜਦੋਂ ਗੁਰੂ ਕਾ ਸਿੱਖ ਗੁਰੂ ਘਰ ਵਿੱਚ ਆ ਕੇ ਹੱਥ ਵਿੱਚ ਝਾੜੂ ਫੜ ਕੇ ਝਾੜੂ ਫੇਰਦਾ,
ਉਦੋਂ ਸਾਧ ਸੰਗਤ ਜੀ ਗੁਰੂ ਕਾ ਸਿੱਖ ਸ਼ੂਦਰ ਵਾਲਾ ਕਰਮ ਕਰਦਾ ਹੈ। ਪਰ ਇਹਦਾ ਮਤਲਬ ਇਹ ਨਹੀਂ ਵੀ ਉਹ ਸ਼ੂਦਰ ਹੈ ਰੱਬ ਦਾ ਹੀ ਰੂਪ ਹੈ। ਭਾਵ ਆਪਣੇ ਸਿੱਖ ਵਿੱਚ ਮਹਾਰਾਜ ਨੇ ਸਾਰੇ ਗੁਣ ਪਾਏ ਹੈ, ਸਾਰੇ ਗੁਣ ਪਾਏ ਹੈ। ਅਤੇ ਮਹਾਰਾਜ ਬਾਣੀ ਵਿੱਚ ਕਹਿੰਦੇ, ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚਹੁ ਵਰਨਾ ਕੋ ਸਾਂਝਾ। ਉਪਦੇਸ਼ ਚੋਹਾਂ ਵਾਸਤੇ ਸਾਂਝਾ ਰੱਖਿਆ। ਇੱਕ ਸਰੀਰ ਵਿੱਚ ਹੀ ਸਾਰਾ ਕੁਝ ਮਹਾਰਾਜ ਨੇ ਫਿੱਟ ਕੀਤਾ, ਫਕੀਰੀ ਵੀ ਗ੍ਰਸਤੀ ਵੀ ਅਤੇ ਸਿੱਖੀ ਵੀ ਮਹਾਰਾਜ ਨੇ ਇੱਕ ਸਰੀਰ ਵਿੱਚ ਪਾਈ ਹੈ। ਸੋ ਮਹਾਰਾਜ ਕਹਿਣ ਲੱਗੇ, ਹੁਣ ਤੇਰੀ ਮਰਜ਼ੀ ਹੈ, ਜਿਵੇਂ ਤੇਰੀ ਸ਼ਰਧਾ ਤੂੰ ਉਵੇਂ ਕਰ ਲੈ। ਉਹ ਸੁਣ ਕੇ ਘਬਰਾ ਗਿਆ ਵੀ ਗ੍ਰਸਤੀ ਦਾ ਮਤਲਬ ਤਾਂ ਹੈ ਵੀ ਆਪਣੇ ਆਪ ਨੂੰ ਕੁਰਬਾਨ ਕਰ ਦਿਓ, ਫਕੀਰੀ ਵਾਲੀ ਅਵਸਥਾ ਵੀ ਮੇਰੇ ਕੋਲ ਨਹੀਂ ਹੈ, ਸਿੱਖ ਵੀ ਨਹੀਂ ਮੈਂ ਬਣ ਸਕਦਾ। ਹਾਂਜੀ, ਉਹਨੇ ਵਿਚਾਰ ਕੀਤੀ, ਮੈਂ ਤਾਂ ਕਿਸੇ ਕੰਮ ਨੂੰ ਕਰਨ ਵਿੱਚ ਵੀ ਸਮਰੱਥ ਨਹੀਂ ਹਾਂ। ਹਾਂਜੀ, ਹੱਥ ਜੋੜ ਕੇ ਫਿਰ ਸਾਧ ਸੰਗਤ ਜੀ ਉਹਨੇ ਮਹਾਰਾਜ ਸੱਚੇ ਪਾਤਸ਼ਾਹ ਨੂੰ ਬੇਨਤੀ ਕੀਤੀ। ਕਹਿੰਦਾ, ਮਹਾਰਾਜ ਇਹ ਤਾਂ ਤਿੰਨੋਂ ਹੀ ਕੰਮ ਬੜੇ ਔਖੇ ਹੈ, ਕੱਜ ਕੇ ਆਖੋ। ਗ੍ਰਸਤੀ, ਸੱਚ ਵਿੱਚ ਗ੍ਰਸਤੀ ਬਣਨਾ, ਗ੍ਰਸਤ ਧਰਮ ਨੂੰ ਕਮਾਉਣ ਵਾਲਾ ਬਣਨਾ ਬੜਾ ਔਖਾ ਹੈ। ਫਕੀਰਾਂ ਦੇ ਕੱਪੜੇ ਪਾ ਕੇ ਬਹਿ ਜਾਣਾ ਅਤੇ ਮਾਇਆ ਇਕੱਠੀ ਕਰੀ ਜਾਣੀ, ਇਹ ਵੀ ਸਾਧ ਸੰਗਤ ਜੀ ਬੜਾ ਸੌਖਾ ਹੈ, ਅਤੇ ਆਪਣੇ ਆਪ ਨੂੰ ਸਿੱਖ ਖਵਾ ਲੈਣਾ ਵੀ ਸੌਖਾ ਹੈ, ਪਰ ਤਿੰਨਾਂ ਦੇ ਗੁਣ ਆਉਣੇ ਬੜੇ ਔਖੇ ਹੈ। ਹਾਂਜੀ, ਕਹਿਣ ਲੱਗਾ, ਮਹਾਰਾਜ ਮੈਂ ਤੇ ਮੇਰੇ ਕੋਲ ਤੇ ਇੱਕ ਵੀ ਗੁਣ ਨਹੀਂ ਹੋ ਸਕਦਾ ਇਹਨਾਂ ਵਿੱਚੋਂ। ਹਾਂਜੀ, ਤੇ ਸੱਚ ਤੇ ਮਹਾਰਾਜ ਸਿੱਖ ਵੀ ਧੰਨ ਹੀ ਨੇ, ਤੁਹਾਡੇ ਸਿੱਖ ਵੀ, ਪਰ ਉਪਕਾਰੀ ਗ੍ਰਸਤੀ ਵੀ ਧੰਨ ਹੈ। ਤੇ ਜਿਹੋ ਜਿਹੇ ਫਕੀਰ ਤੁਸੀਂ ਦਰਸ਼ਨ ਕਰਾਏ ਜਿਸ ਫਕੀਰ ਦੇ, ਉਹ ਵੀ ਧੰਨ ਹਨ। ਮਹਾਰਾਜ, ਪਰ ਮੈਂ ਤਾਂ ਇਹਨਾਂ ਵਰਗਾ ਨਹੀਂ ਬਣ ਸਕਦਾ, ਇਹ ਤੇ ਬੜੀਆਂ ਬੜੀਆਂ ਵੱਡੀਆਂ ਅਵਸਥਾਵਾਂ ਵਾਲੇ ਨੇ। ਹਾਂਜੀ, ਪਰ ਮਹਾਰਾਜ ਫਿਰ ਵੀ ਮੈਂ ਤੁਹਾਡੀ ਸ਼ਰਨ ਵਿੱਚ ਹਾਂ। ਮਹਾਰਾਜ, ਹੁਣ ਤੁਹਾਡਾ ਕੰਮ ਹੈ, ਜੋ ਮੈਨੂੰ ਬਣਾਉਣਾ ਹੈ ਬਣਾ ਲਓ। ਹਾਂਜੀ, ਮਹਾਰਾਜ ਨੀਚਾਂ ਦਾ ਉਧਾਰ ਕਰਨ ਵਾਲਾ ਹੈ ਗੁਰੂ ਨਾਨਕ ਸਾਹਿਬ, ਮਹਾਰਾਜ ਆਪ ਜੀ ਦਾ ਸੁਭਾਅ ਹੈ। ਜਿਨ੍ਹਾਂ ਨੂੰ ਮਹਾਰਾਜ ਲੋਕ ਪਤਿਤ ਕਹਿੰਦੇ ਹੈ, ਮਾੜੇ ਕਹਿੰਦੇ ਹੈ, ਮਹਾਰਾਜ ਤੁਸੀਂ ਉਹਨਾਂ ਨੂੰ ਪਾਵਨ ਕਰਨ ਵਾਲੇ ਹੋ। ਹਾਂਜੀ, ਤੇ ਹੁਣ ਮੈਨੂੰ ਨਹੀਂ ਪਤਾ, ਨਾ ਮੈਂ ਸਿੱਖੀ ਬਣ ਸਕਦਾ, ਨਾ ਮੈਂ ਗ੍ਰਸਤੀ ਬਣ ਸਕਦਾ, ਅਤੇ ਨਾ ਮੈਂ ਫਕੀਰ ਬਣ ਸਕਦਾ, ਜੋ ਬਣਾਉਣਾ ਤੁਸੀਂ ਬਣਾਉਣਾ ਮਹਾਰਾਜ, ਚਾਹੀਦਾ ਇਹੋ ਹੀ ਹੈ। ਬੰਦਾ ਸਰੈਂਡਰ ਕਰ ਦੇਵੇ ਗੁਰੂ ਅੱਗੇ ਵੀ ਜੋ ਮਹਾਰਾਜ ਕਰਨਾ ਤੁਸੀਂ ਕਰਨਾ, ਆਪਣੀ ਮੱਤ ਵੀ ਰੱਖੇ ਪਰ ਗੁਰੂ ਦੀ ਮੱਤ ਤੋਂ ਵੱਡੀ ਆਪਣੀ ਮੱਤ ਨਾ ਕਰੇ। ਹਾਂਜੀ, ਮਹਾਰਾਜ ਮੈਨੂੰ ਅਸਮਰੱਥ ਸਮਝੋ, ਮਹਾਰਾਜ ਮੇਰੇ ਵਿੱਚ ਨਹੀਂ ਹੁਣ ਕੋਈ ਗੁਣ ਹੈਗਾ, ਮੈਨੂੰ ਅਸਮਰੱਥ ਸਮਝੋ, ਮੈਂ ਨਹੀਂ ਇਹ ਬਣ ਸਕਦਾ। ਹਾਂਜੀ, ਜਦੋਂ ਮਹਾਰਾਜ ਸੱਚੇ ਪਾਤਸ਼ਾਹ ਨੇ ਉਹਦੀ ਸਾਧ ਸੰਗਤ ਦੀ ਬੇਨਤੀ ਸਰਵਣ ਕੀਤੀ, ਤੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਫਿਰ ਆਪਣੇ ਮੁਖ ਤੋਂ ਬਚਨ ਕਰਨ ਲੱਗੇ, ਹੁਣ ਉਹਨੂੰ ਉਪਦੇਸ਼ ਦੇਣਾ। ਹਾਂਜੀ, ਮਹਾਰਾਜ ਕਹਿਣ ਲੱਗੇ, ਗ੍ਰਸਤੀ ਵੀ ਬਣ, ਸਿੱਖ ਵੀ ਬਣ, ਤੇ ਫਕੀਰ ਵੀ ਬਣ, ਤੂੰ ਤਿੰਨੋਂ ਹੀ ਬਣ, ਗੱਜ ਕੇ ਆਖੋ ਸਤਨਾਮ। ਕਿਉਂਕਿ ਸਿੱਖੀ ਦਾ ਰਸਤਾ ਇਹ ਨਹੀਂ ਹੈ ਵੀ ਸਭ ਕੁਝ ਛੱਡ ਕੇ ਇੱਕ ਪਾਸੇ ਜਾ ਕੇ ਬਹਿ ਜਾਓ, ਉਹ ਸਿੱਖ ਹੈ। ਸਿੱਖ ਤੇ ਹੈ ਵੀ ਆਪਣੀਆਂ ਜ਼ਿੰਮੇਵਾਰੀਆਂ ਵਿੱਚ ਰਹਿੰਦਾ ਹੋਇਆ ਵੀ ਸੰਤ ਹੋਵੇ, ਉਹ ਸਿੱਖ ਹੈ।
ਅਤੇ ਸੰਤ ਹੁੰਦਿਆਂ ਹੋਇਆਂ ਵੀ ਆਪਣੇ ਆਪ ਨੂੰ ਸੰਤ ਨਾ ਕਹਾਵੇ, ਉਹ ਵੱਡਾ ਸਿੱਖ ਹੈ। ਸੋ ਮਹਾਰਾਜ ਗਰੀਬ ਨਿਵਾਜ ਕਹਿਣ ਲੱਗੇ, ਨਿਸ਼ਕਪਟ ਹੋ ਕੇ ਧਰਮ ਦੀ ਕਿਰਤ ਕਰਿਆ ਕਰ। ਹਾਂਜੀ, ਦਿਲ ਦਾ ਘਮੰਡ ਦੂਰ ਕਰ ਦੇ ਆਪਣੇ ਮਨ ਚੋਂ। ਹਾਂਜੀ, ਸਿੱਖ ਨੂੰ ਸੇਵ ਕਰੋ ਮਨ ਨੀਵੇਂ, ਤੇ ਪਿਆਰ ਦੇ ਨਾਲ ਸੇਵਾ ਕਰਿਆ ਕਰ। ਹਾਂਜੀ, ਆਪੇ ਹੌਲੀ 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 ਤੇਰੀ ਗਤੀ ਹੋ ਜਾਏਗੀ। ਹਾਂਜੀ, ਬਸ ਫਿਰ ਉਹ ਉਪਦੇਸ਼ ਸੁਣ ਕੇ ਕਰਨ ਲੱਗ ਪਿਆ, ਰਿਹਾ ਘਰ ਵਿੱਚ ਹੀ, ਪਰਿਵਾਰ ਵਿੱਚ ਹੀ ਰਿਹਾ, ਪਰ ਸਿੱਖੀ ਨੂੰ ਕਮਾਉਣ ਲੱਗਾ। ਹਾਂਜੀ, ਸੇਵਾ ਵਿੱਚ ਉਹਦਾ ਬੜਾ ਪਿਆਰ ਲੱਗ ਗਿਆ, ਗੁਰੂ ਸਾਹਿਬ ਜੀ ਦੀ ਸੇਵਾ ਵਿੱਚ ਉਹਦਾ ਬੜਾ ਮਨ ਲੱਗਣ ਲੱਗ ਪਿਆ, ਤੇ ਜਦੋਂ ਉਹਨੂੰ ਸਮਾਂ ਮਿਲਣਾ, ਕੰਮ ਕਾਰ ਕਰਦਿਆਂ ਸਮਾਂ ਮਿਲਣਾ, ਤਾਂ ਫਿਰ ਉਹ ਸਤਨਾਮ ਵਾਹਿਗੁਰੂ ਸਿਮਰਨ ਕਰਨ ਲੱਗ ਪਿਆ। ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦੇ ਕੋਲ ਇੱਕ ਡਾਕਟਰ ਨੂੰ ਲੈ ਕੇ ਆਏ, ਤਾਂ ਡਾਕਟਰ ਅਜੇ ਪੜ੍ਹਾਈ ਕਰ ਰਿਹਾ ਸੀ ਅਤੇ ਉਹਨੇ ਵਿਦੇਸ਼ ਵਿੱਚ ਜਾਣਾ ਸੀ। ਘਰ ਵਾਲਿਆਂ ਦੀ ਇੱਛਾ ਸੀ ਵੀ ਇਹ ਸਿੱਖ ਬਣੇ, ਅੰਦਰੋਂ ਜਾਗੇ, ਸਿਮਰਨ ਕਰੇ, ਬਾਣੀ ਪੜ੍ਹੇ, ਤਾਂ ਭਾਈ ਸਾਹਿਬ ਨੂੰ ਭਾਈ ਸਾਹਿਬ ਦੇ ਕੋਲ ਲੈ ਕੇ ਆਏ। ਭਾਈ ਸਾਹਿਬ ਉਹਨੂੰ ਕਹਿਣ ਲੱਗੇ, ਭਾਈ ਨਾਮ ਜਪਿਆ ਕਰ, ਸਿਮਰਨ ਕਰਿਆ ਕਰ। ਉਹ ਕਹਿੰਦਾ, ਮੇਰੇ ਕੋਲ ਨਹੀਂ ਸਮਾਂ ਹੈਗਾ ਸਿਮਰਨ ਕਰਨ ਦਾ, ਮੈਂ ਡਾਕਟਰੀ ਕਰ ਰਿਹਾ, ਪ੍ਰੈਕਟਿਸ ਕਰਨੀ ਹੁੰਦੀ ਹੈ, ਮੇਰੇ ਕੋਲ ਕਿੱਥੋਂ ਸਮਾਂ ਹੈਗਾ। ਭਾਈ ਸਾਹਿਬ ਬੜੇ ਪਿਆਰ ਨਾਲ ਕਹਿਣ ਲੱਗੇ, ਕਹਿੰਦੇ, ਅੱਛਾ ਕੋਈ ਗੱਲ ਨਹੀਂ, ਜਦੋਂ ਤੂੰ ਕਿਸੇ ਪੇਸ਼ੈਂਟ ਨੂੰ ਵੇਖਣ ਜਾਂਦਾ ਹੈ ਤਾਂ ਤੇਰੇ ਨਾਲ ਕੋਈ ਹੁੰਦਾ? ਕਹਿੰਦਾ, ਨਹੀਂ ਮੇਰੇ ਨਾਲ ਨਹੀਂ ਕੋਈ ਹੁੰਦਾ। ਕਹਿੰਦੇ, ਕਿਵੇਂ ਜਾਂਦਾ? ਕਹਿੰਦਾ, ਮੋਟਰ 'ਤੇ ਜਾਂਦਾ ਆਪਣੀ। ਕਹਿੰਦੇ, ਫਿਰ ਇੱਕ ਕੰਮ ਕਰਿਆ ਕਰ, ਮੋਟਰ 'ਤੇ ਜਦੋਂ ਇਕੱਲਾ ਹੁੰਦਾ ਹੈ ਨਾ ਅਤੇ ਪੇਸ਼ੈਂਟ ਨੂੰ ਵੇਖਣ ਜਾਂਦਾ ਹੈ, ਜਦੋਂ ਉਦੋਂ ਹੀ ਇਕੱਲਾ ਬੈਠ ਕੇ ਇਕੱਲਾ ਹੁੰਦਾ ਤੂੰ, ਅਤੇ ਉਦੋਂ ਸਿਮਰਨ ਕਰਿਆ ਕਰ, ਵਾਹਿਗੁਰੂ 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 ਸਿਮਰਨ ਕਰਿਆ ਕਰ। ਜਦੋਂ ਵਾਪਸ ਆਉਂਦਾ ਉਦੋਂ ਵੀ ਸਿਮਰਨ ਕਰਿਆ ਕਰ, ਅਤੇ ਜਦੋਂ ਪੜ੍ਹਾਈ ਤੋਂ ਵਿਹਲ ਹੁੰਦੀ ਹੈ ਉਦੋਂ ਹੀ ਸਿਮਰਨ ਕਰਿਆ ਕਰ, ਜਦੋਂ ਟਾਈਮ ਮਿਲ ਜਾਵੇ ਉਦੋਂ ਹੀ ਸਿਮਰਨ ਕਰਨ ਲੱਗ ਪਿਆ ਕਰ। ਜਿਵੇਂ ਇਸ ਸਿੱਖ 'ਤੇ ਮਹਾਰਾਜ ਨੇ ਕਿਰਪਾ ਕੀਤੀ, ਹੁਣ ਸਿੱਖ ਬਣ ਗਿਆ ਏ। ਭਾਈ ਸੰਤੋਖ ਸਿੰਘ ਲਿਖਦੇ, ਸਮਾਂ ਪਾਏ ਸਿਮਰਨ ਸਤਨਾਮੋ, ਜਦੋਂ ਉਹਨੂੰ ਸਮਾਂ ਮਿਲਣਾ ਉਹ ਸਤਨਾਮ ਦਾ ਸਿਮਰਨ ਕਰਨ ਲੱਗ ਪਿਆ। ਜਦੋਂ ਤੁਹਾਨੂੰ ਟਾਈਮ ਲੱਗੇ, ਵਿਹਲੇ ਹੋਵੋ, ਲਾਗੇ ਨਾ ਕੋਈ ਹੋਵੇ, ਬਸ ਉਦੋਂ ਹੀ ਸ਼ੁਰੂ ਕਰ ਦਿਆ ਕਰੋ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਭਾਈ ਸਾਹਿਬ ਲਿਖਦੇ ਵੀ ਇੱਕ ਮਹੀਨਾ ਉਹਨੇ ਇਸ ਤਰ੍ਹਾਂ ਕੀਤਾ, ਜਦੋਂ ਟਾਈਮ ਮਿਲਣਾ ਉਦੋਂ ਸ਼ਾਂਤੀ ਨਾਲ ਬੈਠ ਕੇ ਸਿਮਰਨ ਕਰਨਾ, ਪ੍ਰੇਮ ਨਾਲ ਬੈਠ ਕੇ ਇਕਾਗਰਤਾ ਵਿੱਚ। ਕਹਿਣ ਲੱਗੇ, ਫਿਰ ਉਹਦੇ ਘਰਦਿਆਂ ਦਾ, ਉਹਨੇ ਆਪਣੇ ਘਰਦਿਆਂ ਨੂੰ ਇੱਕ ਮਹੀਨੇ ਬਾਅਦ ਫੋਨ ਕੀਤਾ, ਤੁਸੀਂ ਗੁਰਮੁਖ ਨਾਲ ਮੈਨੂੰ ਮਿਲਾ ਕੇ ਮੇਰੀ ਜ਼ਿੰਦਗੀ ਬਦਲ ਕੇ ਰੱਖਤੀ, ਹੁਣ ਮੈਂ ਸ਼ਾਂਤ ਰਹਿੰਦਾ, ਹੁਣ ਮੈਂ ਆਨੰਦ ਵਿੱਚ ਰਹਿੰਦਾ। ਤਾਂ ਭਾਈ ਸਾਹਿਬ ਪ੍ਰਮਾਣ ਦਿੰਦੇ, ਕਹਿੰਦੇ, ਕੋਈ ਬੰਦਾ ਕੱਪੜੇ ਵੇਚਦਾ, ਦੁਕਾਨ ਖੋਲ੍ਹੀ ਹੈ, ਅਤੇ ਜਦੋਂ ਗਾਹਕ ਆਇਆ ਉਰੋ ਤਾਂ ਕੱਪੜੇ ਖੋਲ੍ਹ ਖੋਲ੍ਹ ਕੇ ਵਿਖਾਉਣੇ ਹੈ, ਅਤੇ ਜਦੋਂ ਵਿਹਲਾ ਬੈਠਾ ਉਦੋਂ 5 ਮਿੰਟ ਹੀ ਅੱਖਾਂ ਬੰਦ ਕਰਕੇ ਇਮਾਨਦਾਰੀ ਦੇ ਨਾਲ ਗੁਰਮੰਤਰ ਦਾ ਜਾਪ ਕਰ ਲਿਆ ਕਰੇ। 5 ਮਿੰਟ ਦਾ ਜਪਿਆ ਹੋਇਆ ਸਿਮਰਨ ਜਿਹੜਾ ਦਰਗਾਹ ਵਿੱਚ ਸ਼ਰਮਿੰਦਾ ਨਹੀਂ ਹੋਣ ਦਏਗਾ।
शर्मिंदा नहीं होने देगा। पांच मिनट के सिमरन की बड़ी वड्डी महिमा है, पांच मिनट के जाप की बड़ी वड्डी महिमा है। सो इस करके साध संगत जी, हजूर महाराज सच्चे पातशाह गरीब नवाज जी ने कृपा की, वह जदों उन्हें समा मिलना उन्हें सिमरन करया करना, जाप करया करना। बस फिर हौली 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 उहदी लिब लगन लग पई जी, उहदा ध्यान जुड़न लग पिया, उहदा मन जिहड़ा है वह सिमरन विच जुड़न लग पिया। ते हौली हौली गुरु साहब जी की कृपा नाल ते सिमरन की महिमा दे नाल साध संगत जी वह मुक्त होने लग पे, वह मुक्त हो गया। ते हौली हौली गुरु साहब जी की कृपा नाल जन्म मरण का कष्ट जिहड़ा वह मुक गया उहदा जी। हाँ जी, इस तरीके का महाराज गुरु नानक साहब जी ने उस सिख नूं उपदेश दिता। भाई घर विच रहना, घर विच रह के सिमरन करिया कर, जाप करिया कर, आए गए दी सेवा करिया कर। हाँ जी, हौली हौली उहदी लिब जुड़ी, सिमरन विच उहदा ध्यान जुड़ना शुरू हो गया, ते साध संगत जी उहदा भला हो गया। इस तरीके नाल महाराज उपदेश देंदे, सच्चे पातशाह भला करदे। सो आप जी को भी जदों समा होवे कोशिश करया करो, जदों वेल मिल जे, पांच मिनट भी मेल मिलदी कोई नहीं, पांच मिनट ही जपो, पर जिन्ना चिर जपना जपना ईमानदारी नाल। ये नहीं भी मूँह विच नाम चलता होवे तो दिल विच संसार चलता होवे, मन भी फिर उहदी याद विच जुड़े, वेख्यो किवें कृपा हुंदी है। पांच पांच मिनट सांभण लग पवो, फिर पांच पांच मिनट सांभण दी बंदे नूं आदत पैण लग पैंदी है। जदों गुरु साहिब कृपा करदे आ फिर बंदा किते ना किते पहलां पहलां रसना राहीं जाप करदा, फिर आत्मक अवस्था जदों गुरु साहिब दी कृपा नाल उच्ची होण लग पैंदी है, बंदा ते चुप हुंदा है, अंदरे अंदरे कम हो ही जांदा है, सिमरन अंदरे अंदरे हो ही जांदा है। महाराज सच्चे पातशाह कृपा करन, होइयां भुल्लां चुकां दी खिमा बख्शिश करनी। आओ बड़े रिलैक्स हो के बड़ी शांति दे नाल मन नूं टका के प्रेम दे नाल सारे जपो जी, वाहे गुरु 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 जदों समा मिले वेल मिले तो साध संगत जी उस परमेश्वर की याद विच समा पाए। उंज तो अमृत वेला बहुत जरूरी है, पर फिर जदों समा मिल जाए उदों ही शुरू होवे। गुरु साहिब कृपा करते हैं, जिंदगी
एक महीने बेच ही बंदे की बदलन लई शुरू हो जाती है। महाराज साहब कृपा करन होईयां भुलां चुकां दी खिमा गज के फतेह बुलाओ। वाहिगुरु जी का खालसा वाहिगुरु जी की फतेह।